मनदीप का फोन है, जरूर इहदी भैण का फोन होगा। हुण लगे रहने घंटा, आप तो वेली है, उहनूं भी नहीं गल कर दिंदी। मनदीप फोन सुन ले। आई मम्मी। हेलो, हाँ मैं ठीक हाँ, बस तू सुना अपने। वैसे तो मैं पक्का ही पता है बीदी भैन का फोन है, पर जाके पूछा तो सही की फोन है। मनदीप की फोन है पुत्र? मम्मी छैली का फोन आ। सुख शांत तो है जेड़ा उन्हें सवेरे सवेरे फोन करता। हद्दा मम्मी, सवेरे सवेरे का की मत वाला, वो मेरी भैन आ, जो मर्जी मैनू फोन करे। वो मैं तो वैसे ही पूछती सी भी कुछ होता नहीं गया, जो कुछ सवेरे सवेरे फोन आ गया मैनू टेंशन हो गई सी। नहीं मम्मी ऐसी तो कोई गल नहीं। अच्छा फिर की कहती सी छेली? ओ मम्मी पहला मैं आप तक गल कर ला फोन ते। आ फोन कदों दा होल्ड ते लग्या होया, बाद च थोड़े नाल गल करदी आ। हाँ छेली। की होया दीदी, तुसी फोन होल्ड ते ही लाता? बस पूछना, आ जेड़ी मेरी सास आ ना, इहने मैनूं बड़ा दुखी कीता पिया हैगा। तू सुना तेरी सस किवें आ तेरे नाल? मेरी ससां तां दीदी सारिआं दी तंग करदीआं नेगीआं, बस गल करो भी मेरे आले थोड़ा जिहा घट तंग करदी आ। पर तुसीं ऐं क्यों पुछदे हो, कोई गल हो गई? होणा की आ, फोन ते गल भी नहीं करन दिंदी किसी नाल, जदी मेरे बराबर आके बह जांदी आ। सियाणी ब्याणी आ, उहनूं इन्नी समझ तां होणी चाहीदी आ कि बंदे ने 100 पर्सनल गल्लां करने आउंदीआं ने, पर ना 24 घंटे आके मेरे तां सिर ते बैठी रहिंदी आ। तेरी सस दा तां सच्च बाला ही प्यार आ तेरे नाल, एक मिंट नहीं तेनूं कल्ला छड्डदी। तेनूं तां मजाक सुझदा है ना, सवाह प्यार कर दिया मेरे नाल, निगाह रख दिया मेरे ते। इत्थों उठ के चली गई, पता नहीं की गल्लां करी जांदियां ने। होर की ਇਹ ਕਦੋਂ ਆ ਕੇ ਖੜ ਗਈ ਇੱਥੇ? ਮੈਨੂੰ ਤਾਂ ਪਤਾ ਵੀ ਨਹੀਂ ਲੱਗਣ ਦਿੱਤਾ, ਕਿਤੇ ਕੋਈ ਗੱਲ ਤਾਂ ਨਹੀਂ ਸੁਣ ਲਈ ਇਹਨੇ? ਹਾਂਜੀ ਮੰਮੀ, ਕੁਝ ਚਾਹੀਦਾ ਸੀ ਤੁਹਾਨੂੰ? ਕੀ ਹੋ ਗਿਆ, ਇੰਨੀ ਘਬਰਾਈ ਹੋਈ ਕਿਉਂ ਹੈ ਤੂੰ? ਮੈਂ ਤਾਂ ਪਾਣੀ ਪੀਣ ਆਈ ਸੀ ਰਸੋਈ 'ਚ। ਪਾਣੀ? ਪਾਣੀ ਦਾ ਜੱਗ ਤਾਂ ਮੰਮੀ ਮੈਂ ਤੁਹਾਡੇ ਮੰਜੇ ਕੋਲ ਭਰ ਕੇ ਰੱਖਿਆ ਹੋਇਆ ਸੀ। ਅੱਛਾ, ਮੈਂ ਤਾਂ ਜੱਗ ਦੇਖਿਆ ਹੀ ਨਹੀਂ, ਹੁਣ ਰਸੋਈ ਤੱਕ ਆ ਤਾਂ ਗਈ, ਪਾਣੀ ਤਾਂ ਮੈਂ ਪੀ ਕੇ ਹੀ ਜਾਊਂਗੀ। ਪਾਣੀ ਦੀ ਘੁੱਟ ਤਾਂ ਇਹਨੇ ਕਿਹੜੀ ਪੀਣੀ ਆ, ਗੱਲਾਂ ਸੁਣਨ ਨੂੰ ਖੜ ਗਈ ਮੇਰੀਆਂ ਉੱਥੇ। ਹੁਣ ਕੀ ਹੋ ਗਿਆ ਦੀਦੀ, ਤੁਸੀਂ ਫੇਰ ਚੁੱਪ ਕਰ ਗਈ? ਹੋਣਾ ਕੀ ਆ, ਜਿੱਧਰ ਨੂੰ ਮੈਂ ਜਾਂਦੀ ਆ ਨਾ, ਉਧਰ ਹੀ ਮਗਰ ਮਗਰ ਆ ਜਾਂਦੀ ਆ ਮੇਰੇ। ਮੈਂ ਤੇਰੇ ਨਾਲ ਗੱਲ ਕਰਦੀ ਕਰਦੀ ਨਾ ਰਸੋਈ 'ਚ ਚਲੀ ਗਈ, ਉਹ ਮੈਨੂੰ ਤਾਂ ਪਤਾ ਹੀ ਨਹੀਂ ਲੱਗਣ ਦਿੱਤਾ ਉਹਨੇ ਕਦੋਂ ਮੇਰੇ ਪਿੱਛੇ ਆ ਕੇ ਖੜ ਗਈ। ਨਹੀਂ ਮੈਂ ਮਰ ਜਾ, ਦੇਖਿਓ ਦੀਦੀ ਕਿਤੇ ਆਪਣੀ ਕੋਈ ਗੱਲ ਤਾਂ ਨਹੀਂ ਸੁਣ ਲਈ, कुछ नहीं, फोन च ना डिस्टरबेंस बहुत आ, ढंग नाल गल नहीं हो रही। मैं समझ गई दीदी, ये नहीं थोड़ा खेड़ा छड़ दे, आपां ना फेर ही गल करांगे। ਕੀ ਹੋਇਆ ਮੰਮੀ, ਕੁਛ ਚਾਹੀਦਾ ਸੀ ਤੁਹਾਨੂੰ? ਹੋਰ ਕੀ, ਕਿੰਨਾ ਟਾਈਮ ਹੋਇਆ ਪਿਆ, ਰੋਟੀ ਨਹੀਂ ਬਣਾਉਣੀ?
मैंने जोरां दी भुख लगी भी है। बस चलनी हां मम्मी रसोई विच, थोनू हुणी बना के दिन्नी है रोटी। रोटी लेके बह जानी हां। आ लो मम्मी जी रोटी खा लो। कही जी रोटी ले मेरे मत्थे मार लिया के एट कुछ पा भी लियांगी। मम्मी थोनू तो भूख लगी हुई सी, इसे करके सिंपल आटे की रोटी मैं फटाफट ला लियाई। जे मैं इहदे विच कुछ पाउण लग जांदी तां मैनू टाइम लग जाना सी, फिर तुसी मैनू कहना सी वी मैनू भुखा मारता। अच्छा तू फाहा वट के लियाएगी, मेरे वास्ते तां अज दी रोटी नहीं सी बना सकदी। एदों वधिया तां दो रोटी मैं अपनी आप पका लैंदी, काहनू तैनू कह के मैं अपना मूंह थकाया। हुण मेरे सिर ते खड़ी रहेगी कि तैं मैं कदूं दी बना के लियाएगी, कुट के मैं अपने आप बना के लियावां। बनाऊगी आपे उठ के चा, जिन्ना मर्जी कर ला, इनू मेरा किता काम किथे पसंद आउंदा हैगा। हर काम च मेरे नगोच कढ़नी हैगी इहने। तू भी डिग जा, सुनाउण दा तो पहले ही मैनू मौका नहीं छड़दी हैगी। मेरे नाल तां ऐ करूंगी जिवें मैं इहदी नूह नहीं काम वाली होवां। आ काम वालियां भी अजकल दियां नहीं कहाउंदियां हैगियां, जिन्ना ही मैनू सुना दिंदियां नगोच ना होवे किसे थां दी। अज की घड़ी च मैनू चाह मिल जूगी तो ओनू भी बरे लाएंगी। लेके आनी है मम्मी चाह, बस बन गई। चाह लेके आनी है कर सोई की सोंगी। आ गई आ गई। आ लो मम्मी चाह। ना तेनू एक कप चाह बनाउण नू भी बड़े लगदे ने, हुण मेरे सिर ते खड़ी रहेगी, जाके होर काम भी कर ले बथेरे पए ने। मेरे सवेरे दिमाग खराब करता मेरा, सिर दुखण लाता, एक मिंट भी चुप नहीं रह सकदी। ना हुण तेनू की होया, सिर बन्नी पई है। दिखदा नहीं सिर दुखदा, जोड़ा बोल बोल के तू ही दुखन लाया। ना बोल दी क्यों नहीं हूं तू, तेनू मैं कुछ पूछे। मम्मी मेरा सिर दर्द करी जांदा। ना उठ के गोली गोली ले ला, आए पैर ना ठीक हो जू सिर। मम्मी मैं दवाई ले रखी आ, बस मैनू 10 मिनट पै लैण दो, सिर फिर आपे ठीक हो जूगा। कमरे इना सिर दुखन लग जांदा जदों घंटा घंटा फोन ते लगी रहिंदी, और इहदा सिर नहीं दुखदा हैगा। इहने नहीं मैनू सुख दा साह लैण देना, एक मेरी भैन का फोन की आ गया, सारी दिहाड़ी हूँ मैनू सुनाई जाऊगी। आपका पता नहीं लगता जो सारी दिहाड़ी फोन से लगी रहती हैगी, भावें मैं हूँ बाहर जाके देख ला, आपकी धी नाल फोन से चिंबड़ी होगी। चल मना उठ खड़, काम तो करना ही आ, इन्हें नहीं मैनू जिउण देना है। आ जा पुत, पहली रोटी इधर ही खाई मेरे नाल। ਚੱਲ ਚੰਗਾ ਫਿਰ ਆ ਜਾ। ਨਾ ਤੂੰ ਇੱਥੇ ਖੜੀ ਕੀ ਕਰਦੀ ਸੀ, ਮੇਰੇ ਗੱਲਾਂ ਸੁਣਦੀ ਸੀ? ਨਹੀਂ ਮੰਮੀ ਜੀ, ਮੈਂ ਤਾਂ ਤੁਹਾਨੂੰ ਇਹ ਦੱਸਣ ਆਈ ਸੀ ਵੀ ਛੈਲੀ ਦਾ ਸਵੇਰੇ ਫੋਨ ਤਾਂ ਆਇਆ ਸੀ, ਉਹਦੇ ਮੁੰਡੇ ਦਾ ਜਨਮ ਦਿਨ ਅੱਜ, ਤੇ ਅੱਜ ਮੈਂ ਉਹਦੀ ਬਰਥਡੇ ਪਾਰਟੀ ਤੇ ਜਾਣਾ। ਜਾਣਾ ਇਹਨੇ ਟਿੱਕੇ ਘਰੇ ਬੈਠ ਰਿਹਾ, ਕਿਤੇ ਨਹੀਂ ਜਾਣਾ। ਨਾ ਇਹ ਕੀ ਗੱਲ ਹੋਈ ਮੰਮੀ, ਮੇਰੇ ਸਖੇ ਭਾਣਜੇ ਦਾ ਜਨਮ ਦਿਨ ਆ, ਐਂ ਕਿਵੇਂ ਨਹੀਂ ਜਾਣਾ? ਅੱਛਾ ਹੁਣ ਤੇਰੀ ਇੰਨੀ ਹਿੰਮਤ ਹੋ ਗਈ, ਮੈਂ ਤਾਂ ਬਿਨਾਂ ਪੁੱਛੇ ਜਾਏਂਗੀ ਤੂੰ? ਮੇਰੀ ਇੰਨੀ ਹਿੰਮਤ ਕਿੱਥੇ ਮੰਮੀ, ਮੈਂ ਤਾਂ ਉਲਟਾ ਤੁਹਾਨੂੰ ਪੁੱਛ ਰਹੀ ਹਾਂ ਜਾਣ ਵਾਸਤੇ, ਪਰ ਤੁਸੀਂ ਕੰਨ ਖੋਲ ਕੇ ਮੇਰੀ ਗੱਲ ਸੁਣ ਲਾ। ਮੇਰੀ ਧੀ ਨੇ ਆਉਣਾ, ਜਾ ਕੇ ਰੋਟੀ ਸਬਜ਼ੀ ਨੂੰ ਲੱਗ ਜਾ, ਆ ਜਿਹੜੀਆਂ ਤਿਆਰੀਆਂ ਖਿੱਚੀ ਜਾਂਦੇ ਨਾ ਇਹਨਾਂ ਨੂੰ ਇੱਥੇ ਹੀ ਰੋਕ ਦੇ। ਐਂ ਕਿਵੇਂ ਰੋਕਦਾ ਮੰਮੀ, ਮੈਂ ਆਪਣੇ ਜਾਣ ਦੀਆਂ ਤਿਆਰੀਆਂ, ਮੇਰਾ ਉੱਧਰ ਜਾਣਾ ਵੀ ਜ਼ਰੂਰੀ ਆ। ਮੈਨੂੰ ਨਾ ਬਾਹਰ ਸਮਝਾਉਣ ਦੀ ਲੋੜ ਨਹੀਂ, ਤਾਂ ਕਿੱਧਰ ਜਾਣਾ ਕਿੱਧਰ ਨਹੀਂ। ਸੁਣਿਆ ਤਾਂ ਮੈਂ ਜ਼ਰੂਰ ਹੋਣਾ ਵੀ ਮੇਰੀ ਧੀ ਨੇ ਆਉਣਾ, ਤਾਂ ਹੀ ਤਾਂ ਤੂੰ ਚਲਾਕੀਆਂ ਵਰਤਦੀਆਂ। ਮੈਂ ਚਲਾਕੀਆਂ ਵਰਤਦੀਆਂ ਮੰਮੀ? ਤੁਹਾਡੇ ਸਾਹਮਣੇ ਫੋਨ ਆਇਆ,
ਤੁਸੀਂ ਮੈਨੂੰ ਫੋਨ ਚੱਕਣ ਨੂੰ ਕਿਹਾ ਨਾਲੇ ਤੁਹਾਨੂੰ ਸਾਰਾ ਕੁਝ ਪਤਾ ਮੈਨੂੰ ਪਤਾ ਜੱਦੀ ਤਾਂ ਕੁਝ ਬੋਲੀ ਨਹੀਂ ਹੁਣ ਇਹਨੂੰ ਪਤਾ ਲੱਗ ਗਿਆ ਮੇਰੀ ਧੀ ਨੇ ਆਉਣਾ ਕੰਮ ਕਰਨ ਦੀ ਵਾਰੀ ਬਹਾਨੇ ਲਾਉਣ ਲੱਗ ਗਈ ਵਿਹਲੜ ਜੀ ਨਾ ਹੋਵੇ ਵਿਹਲੜ ਜੀ ਆਹੀ ਨਾਮ ਮਿਲਣਾ ਮੈਨੂੰ ਬਾਕੀ ਰਹਿ ਗਿਆ ਸੀ ਮੰਮੀ ਸਾਰਾ ਦਿਨ ਮੈਂ ਕੰਮ ਕਰਦੀ ਹਾਂ ਫਿਰ ਵੀ ਤੁਸੀਂ ਮੈਨੂੰ ਐਂ ਬੋਲਦੇ ਹੋ ਅੱਛਾ ਮੈਂ ਬੋਲਦੀ ਹਾਂ ਕੰਮ ਦੇ ਟਾਈਮ ਤੋਂ ਸਿਰ ਬੰਨ ਕੇ ਪੈ ਜਾਂਦੀ ਹੈ ਛੋਟੇ ਤੋਂ ਛੋਟਾ ਕੰਮ ਮੈਂ ਕਹਿ ਕੇ ਕਰਵਾਉਂਦੀ ਹਾਂ ਮੈਂ ਕੰਮ ਕਰਦੀ ਹਾਂ ਮੈਂ ਕੰਮ ਕਰਦੀ ਹਾਂ ਨਾ ਹੁਣ ਐਂ ਮੇਰੇ ਸਿਰ ਤੇ ਹੀ ਖੜੀ ਰਹੇਗੀ ਜਾ ਕੇ ਰਸੋਈ 'ਚ ਕੰਮ ਕਰ ਲੈ ਮੈਂ ਰੋਟੀ ਸਬਜ਼ੀ ਖੁਸ਼ ਹੋ ਕੇ ਬਣਾਈ ਮੱਚੇ ਜੇ ਮੂੰਹ ਨਾ ਬਣਾਈ ਕੀ ਗੱਲ ਹੋ ਗਈ ਭਾਬੀ ਐਂ ਬੁਝੇ ਬੁਝੇ ਜਿਹੇ ਲੱਗ ਰਹੇ ਹੋ ਕੁਛ ਨਹੀਂ ਦੀਪ ਤੈਨੂੰ ਐਵੇਂ ਹੀ ਲੱਗਦਾ ਕੁਛ ਤਾਂ ਗੱਲ ਜ਼ਰੂਰ ਹੈਗੀ ਆ ਨਹੀਂ ਤਾਂ ਮੇਰੀ ਭਾਬੀ ਸਾਰਾ ਦਿਨ ਹੱਸਦੀ ਰਹਿੰਦੀ ਆ ਪਰ ਅੱਜ ਮੰਮੀ ਕੀ ਹੋ ਗਿਆ ਭਾਬੀ ਨੂੰ ਹੋਣਾ ਕੀ ਹੈ ਕੰਮ ਦੇ ਵੇਲੇ ਇਹਨੂੰ ਮੌਤ ਪੈ ਜਾਂਦੀ ਆ ਮੰਮੀ ਤੁਸੀਂ ਭਾਬੀ ਨੂੰ ਨਾ ਆਏ ਨਾ ਬੋਲਿਆ ਕਰੋ ਸਾਰਾ ਦਿਨ ਤਾਂ ਵਿਚਾਰੀ ਕੰਮ ਕਰਦੀ ਰਹਿੰਦੀ ਆ ਫਿਰ ਵੀ ਤੁਸੀਂ ਉਹਨਾਂ ਦੇ ਪਿੱਛੇ ਪਏ ਰਹਿੰਦੇ ਹੋ ਮੈਨੂੰ ਕਿਸੇ ਦੇ ਪਿੱਛੇ ਪੈਣ ਦਾ ਸ਼ੌਂਕ ਨਹੀਂ ਹੈਗਾ ਜੇ ਕੰਮ ਨਹੀਂ ਕਰਦੀ ਤਾਂ ਹੀ ਬੋਲਦੀ ਆ ਉਹਨੂੰ ਮੰਮੀ ਰੋਟੀ ਸਬਜ਼ੀ ਤਾਂ ਕਦੋਂ ਦੀ ਬਣ ਗਈ ਪਰ ਦੀਦੀ ਹਜੇ ਤੱਕ ਨਹੀਂ ਆਏ ਆਉਂਦੀ ਹੋਣੀ ਹੈ ਭਾਬੀ ਸੱਚੀ ਸੱਚੀ ਦੱਸੋ ਕੀ ਗੱਲ ਹੈ ਕੋਈ ਗੱਲ ਨਹੀਂ ਦੀਪ ਭਾਬੀ ਮੇਰੀ ਸੋ ਖਾ ਫਿਰ ਜਿਹੋ ਜੀ ਕੋਈ ਗੱਲ ਨਹੀਂ ਅਸਲ ਵਿੱਚ ਦੀਪ ਅੱਜ ਸਾਹਿਬ ਦਾ ਬਰਥਡੇ ਆ ਛੈਲੀ ਦਾ ਫੋਨ ਵੀ ਆਇਆ ਸੀ ਪਰ ਅੱਜ ਹੀ ਮੰਜੂ ਦੀਦੀ ਨੇ ਆਉਣਾ ਸੀ ਇਸ ਕਰਕੇ ਮੈਂ ਹੁਣ ਬਰਥਡੇ ਤੇ ਨਹੀਂ ਜਾ ਸਕਦੀ ਅੱਛਾ ਤਾਂ ਆ ਗੱਲ ਹੈ ਤਾਂ ਹੀ ਮੇਰੀ ਭਾਬੀ ਉਦਾਸ ਜੀ ਬੈਠੀ ਹੈ ਭਾਬੀ ਤੁਸੀਂ ਛੇਤੀ ਛੇਤੀ ਤਿਆਰ ਹੋ ਜਾਓ ਮੈਂ ਤੁਹਾਨੂੰ ਹੁਣੇ ਹੀ ਛੱਡ ਕੇ ਆਉਣਾ ਨਹੀਂ ਨਹੀਂ ਦੀਪ ਦੀਦੀ ਨੇ ਆਉਣਾ ਨਾਲੇ ਰੋਟੀ ਦਾ ਵੀ ਟਾਈਮ ਹੋਇਆ ਪਿਆ ਕੋਈ ਨਹੀਂ ਭਾਬੀ ਰੋਟੀ ਰੂਟੀ ਤਾਂ ਤੁਸੀਂ ਤਿਆਰ ਕਰੀ ਹੋਈ ਹੈ ਸਰਵ ਹੀ ਕਰਨੀ ਹੈ ਉਹ ਮੈਂ ਕਰ ਦੂੰਗਾ ਸੱਚੀ ਦੀਪ ਪਰ ਮੰਮੀ ਕੀ ਕਹਿਣਗੇ ਉਹ ਤੁਸੀਂ ਫਿਕਰ ਨਾ ਕਰੋ ਮੈਂ ਮੰਮੀ ਨਾਲ ਹੁਣੇ ਹੀ ਗੱਲ ਕਰਦਾ ਮੰਮੀ ਮੈਂ ਭਾਬੀ ਨੂੰ ਹੁਣੇ ਹੀ ਉਹਨਾਂ ਦੇ ਪੈਣ ਦੇ ਕਰੇ ਛੱਡ ਕੇ ਆਉਣਾ ਜਦ ਮੈਂ ਉਹਨੂੰ ਇੱਕ ਵਾਰ ਕਹਿਤਾ ਨਹੀਂ ਜਾਣਾ ਫਿਰ ਵੀ ਨਹੀਂ ਮੰਨਦੀ ਉਹ ਪਰ ਮੰਮੀ ਤੁਸੀਂ ਜਾਣ ਕਿਉਂ ਨਹੀਂ ਦਿੰਦੇ ਇਹ ਵੀ ਦੱਸ ਦਿਓ ਫਿਰ ਪੁੱਤ ਰੋਜ਼ ਰੋਜ਼ ਨੂੰ ਰਾਹਾਂ ਫਿਰਨੀਆਂ ਚੰਗੀਆਂ ਨਹੀਂ ਲੱਗਦੀਆਂ ਅੱਛਾ ਫਿਰ ਤੀਆਂ ਹੀ ਚੰਗੀਆਂ ਲੱਗਦੀਆਂ ਨੇ ਰਾਤ 'ਚ ਫਿਰਦੀਆਂ ਹੈ ਦੀਪ ਮੰਮੀ ਤੁਸੀਂ ਇਹ ਤਾਂ ਚਾਹੁੰਦੇ ਹੋ ਕਿ ਤੁਹਾਡੀ ਧੀ ਨਿੱਤ ਆਵੇ ਪਰ ਜਿਹੜੀ ਵਿਆਹ ਕੇ ਲਿਆਂਦੀ ਹੈ ਉਹ ਕਿਤੇ ਵੀ ਨਾ ਜਾਵੇ ਮੰਮੀ ਇਹ ਗੱਲ ਤਾਂ ਠੀਕ ਨਹੀਂ ਨਾ ਜਿਵੇਂ ਦੀਦੀ ਦੇ ਸਹੁਰਿਆਂ ਨੇ ਉਹਨਾਂ ਨੂੰ ਆਜ਼ਾਦੀ ਦਿੱਤੀ ਹੋਈ ਹੈ ਤੁਸੀਂ ਆਪਣੀ ਨੂੰਹ ਨੂੰ ਕਿਉਂ ਨਹੀਂ ਦਿੰਦੇ ਉਹ ਵੀ ਤਾਂ ਕਿਸੇ ਦੀ ਧੀ ਹੈ ਮੰਮੀ ਭਾਬੀ ਤੁਹਾਡੀ ਹਰ ਇੱਕ ਚੀਜ਼ ਦਾ ਧਿਆਨ ਰੱਖਦੀ ਹੈ ਫਿਰ ਤੁਹਾਡਾ ਫਰਜ਼ ਨਹੀਂ ਬਣਦਾ ਕਿ ਭਾਬੀ ਦੀ ਖੁਸ਼ੀਆਂ ਦਾ ਧਿਆਨ ਰੱਖੋ ਮੰਮੀ ਫਰਕ ਕਰਨਾ ਬੰਦ ਕਰ ਦਿਓ ਪੁੱਤ ਗੱਲ ਤਾਂ ਤੂੰ ਠੀਕ ਕਹਿਣਾ ਮਨਦੀਪ ਹਾਂਜੀ ਮੰਮੀ ਜਬ ਤੂੰ ਤਿਆਰ ਹੋ ਜਾ ਬਰਥਡੇ ਪਾਰਟੀ ਤੇ ਜਾਣਾ ਤਾਂ ਬਰਥਡੇ ਪਾਰਟੀ ਸੱਚੀ ਮੰਮੀ ਜੀ